हेलो एवरीवन, मोस्ट वेलकम टू अवर चैनल पी एस टेट एंड सी टेट प्रेपरेशन। जे तुसी भी प्रेपरेशन कर रहे हो पी एस टेट के लिए सी टेट के लिए तो जरूर सबसक्राइब करो साढ़े चैनल में, तुहाडे लिए बहुत ही बेनीफिशियल होने वाला है। अज आप डिस्कस करांगे अपने टॉपिक नूं जिसका नेम है कम्युनिकेशन स्किल। कम्युनिकेशन स्किल वो टॉपिक है जो आप स्टार्ट कर चुके हैं। ये वीडियो रहने वाला उन्होंने सारे स्टूडेंट्स लिए जो पी एस टेट की प्रेपरेशन कर रहे हैं। क्लीयर इंग्लिश का ही वीडियो है, पेपर वन तो पेपर टू के स्टूडेंट्स लिए रहने वाला है। तो बिल्कुल इस डिस्कस करते हैं। देखो, कम्युनिकेशन स्किल है जो अज अपना ही पी एस टेट के लिए जो सिलेबस है उसका थर्ड वीडियो है, जो फर्स्ट और सैकेंड वीडियो है। सब तो पहले मैं तुम्हें एडवाइस देवगी कि उन्होंने क्लीयरली देखो, क्योंकि जो फर्स्ट वीडियो है वो आप पूरा का पूरा सिलेबस में डिटेल डिस्कस किया है। किसी भी चीज़ की प्रैपरेशन करने लिए, किसी भी टेस्ट की प्रैपरेशन करने लिए, सब तो पहले सानू सिलेबस के प्रति जो भी डाउट्स ने सारे के सारे क्लीयर होने चाहिए ने। फर्स्ट वीडियो के सानू फुल डिस्कशन सिलेबस के लिए नज़र आएगा कि किन्ने मार्क्स के क्वेश्चन हाले तक कि टॉपिक्स के बनते आए हैं, कि टॉपिक्स आप कवर करने ने, क्लीयर ग्रामर आएगी या नहीं, कंप्रीहेंशन किन्ने मार्क्स आएगा, पैडागोजी की इंपोर्टेंस है, हर एक चीज़ आप उत्थे डिटेल डिस्कस की है। तो जरूर उसनू क्लीयर, आई होप थोड़े सारे सारे डाउट्स ने जो उसको क्लीयर हो गए होंगे। सेकंड की अगर आप गल करिए तो सेकंड वीडियो के आप स्टार्ट किया अपने फर्स्ट टॉपिक में जिसका नेम है कम्युनिकेशन स्किल। इस तो बाद अज आप कंटिन्यू कर रहे हैं थर्ड वीडियो के क्लीयर, अज आप इसे कंटिन्यू करांगे। तो बिल्कुल तुहाडे लिए पी एस टेट ते सी टेट के लिए जो बिल्कुल ही डिफरेंट डिफरेंट जो सिलेबस है हर एक सब्जेक्ट का स्टार्ट कर दिया गया है। पी एस टेट ते सी टेट के लैवल दे विच जो डिफरेंस सानू देखण नू मिलता है, इस गल नू ध्यान में रख के बिल्कुल ही डिफरेंट सेशनस ने तैयार किए गए हैं। पी एस टेट के लिए डिफरेंट सानू देखण नू मिलेगा पूरा सिलेबस, और सी टेट लिए डिफरेंट हर एक सब्जेक्ट की प्लेलिस्ट थानू साडे चैनल ते अवेलेबल नज़र आएगी। तो बिल्कुल स्टार्ट करते हैं बिना किसी टाइम वेस्ट। तो सब तो पहले तो मैं सानू यही दस देवां कि आप प्रीवियस वीडियो दे विच की डिस्कस किया। वैसे तो सानू लिंक है जो आई बटन दे विच और डिस्क्रिप्शन दे विच मिल जाएगा। ज़रूर कम्युनिकेशन टॉपिक अगर तुम प्रिपेयर करना है तो जरूर इस फर्स्ट वीडियो तो ही स्टार्ट करना। तब जिस दसना चाहवागे कि आप डिस्कस कर चुके हैं, आप सब तो पहले देख चुके हैं कि कम्युनिकेशन की होंगी है। कम्युनिकेशन का जो ब्लॉक डायग्राम है जो कि मैं सूँ पहला भी दसिया कि बहुत इंपोर्टेंट है, उसनों आप डिटेल डिस्कस कर चुके हैं। तो जरूर इस चीज़ में ध्यान में रखना। आफ्टर दैट आप डिस्कस कर चुके हैं कि नॉइज़ की होंगी है तो डिस्टोशन, इन दोनों में डिफरेंस की होंदा है, टैली कम्युनिकेशन की होंगी है, कम्युनिकेशन दी जो डिफरेंट डिफरेंट टाइप्स ने उन्होंने डिस्कस कर चुके हैं, लाइक ओरल कम्युनिकेशन केड़ी होंगी है, रिटन कम्युनिकेशन केड़ी होंगी है। क्लीयर, आफ्टर दैट आप डिस्कस किया कि फॉर्मल तो इनफॉर्मल कम्युनिकेशन केड़ी होंगी है, इंटरपर्सनल इंट्रापर्सनल इन दोनों में की डिफरेंस है, सिंपलैक्स हाफ ड्यूपलैक्स फुल ड्यूपलैक्स, इस सब कुछ अपना कंप्लीट हो चुका है। नैक्सट हूँ आप कंटिन्यू करते हैं आप अज के टॉपिक तो। अज आप डिस्कस करांगे, अज आप कम्युनिकेशन दी कुछ टाइप्स में होर कंटिन्यू करते हैं, जानते हैं इन्होंने बारे। देखो, कम्युनिकेशन दी जिवें कि तीन होर टाइप्स आपां नूं सामने नज़र आ रही ने, वो किहड़ियां-किहड़ियां ने, टॉप बॉटम टॉप डाउन कम्युनिकेशन, होरिजोंटल कम्युनिकेशन और बॉटम अप कम्युनिकेशन। देखो, इन्हें तिना का ही बहुत ही इंपोर्टेंट है। जो एक परसन सैकेंड परसन ना गल करता है तो किस वे नाल करता है, वो कैसी कम्युनिकेशन होंगी है, ये रिप्रजेंट किया गया है। ये तीनों ही एग्जाम्पल्स ने जो कि थोड़े सामने लिखिया हुई ने, समझ दें किस तरीके नाल किया होया। देखो, फॉर एग्जाम्पल मैं हूँ थोड़े सामने एग्जाम्पल लै रही हूँ कि अगर लैट कर लो कि तुम एक टीचर हो और एक स्कूल के टीच करते हो। क्लीयर, तो स्कूल के सिर्फ टीचर्स तो नहीं होंगे ना, टीचर्स तो इलावा होर भी बहुत सारे वर्कर होंगे ने जो कितने ना कितने टीचर तो नीचे भी होंगे ने, जिन्होंने आप लाइनमैन भी कह दें, जो टीचर तो उपर भी होंगे ने, जिमें कि साडे कोआर्डीनेटर्स हो गए या फिर साडे एम डी जो प्रिंसीपल, ये सारे सानू देखने को उत्थे मिलते हैं। तो बिल्कुल बहुत सारे जो वर्कर्स ने एक स्कूल के काम करते हैं, तो वो जेकर तुम एक टीचर हो तो सब तो पहले सानू जानते हैं कि टॉप डाउन कम्युनिकेशन की होंगी है। तुम एक टीचर हो, क्लीयर, तो थोड़े तो जो नीचे वर्कर काम कर रहे हैं लाइक कुछ ड्राइवर्स ने ज अनदर वर्कर्स ने जो कि स्कूल दे विच काम कर रहे हैं, तो उन्होंने आप लाइनमैन दे नाल कह देने आ। अगर तुम उन्होंने कोई कम्युनिकेशन कर रहे हो तो तुम अपनी जो कम्युनिकेशन है वो रूल रेगुलेशन का इन्ना ध्यान नहीं रखोगे, एक नॉर्मल वे ना कंफर्टेबल जी इनफॉर्मल जी तुम कम्युनिकेशन उत्थे करोगे, तो उस कम्युनिकेशन को की कहा जाता है, टॉप डाउन कम्युनिकेशन कहा जाता है। टॉप डाउन कम्युनिकेशन जो तुम हायर पोस्ट हो और तुसी किसी लोअर ते अपने जूनियर नाल गल कर रहे हो, तो वो जो कम्युनिकेशन होंदी है वो कैसी कम्युनिकेशन होंदी है, टॉप डाउन कम्युनिकेशन होंदी है। अगर एक टीचर, जस्ट एग्जाम्पल, अगर किसी होर दी तुसी लेना चाहते हो, जिवें कि अगर मैं कहां असिस्टेंट मैनेजर है जो सुपरवाइजर नाल गल कर रहा है, तो वो भी कि तरीके की कम्युनिकेशन होएगी, टॉप डाउन कम्युनिकेशन होएगी। क्लीयर,
ਸੈਕਿੰਡ, ਅਗਰ ਆਪਾਂ ਗੱਲ ਕਰੀਏ ਤੁਹਾਡੇ ਬਹੁਤ ਸਾਰੇ ਇੱਦਾਂ ਦੇ ਫਰੈਂਡਸ ਵੀ ਹੋਣਗੇ ਜੋ ਟੀਚਰਸ ਹੁੰਦੇ ਨੇ, ਮਤਲਬ ਸਿਰਫ ਤੁਸੀਂ ਟੀਚਰ ਨਹੀਂ ਹੋਵੋਗੇ, ਹੋਰ ਵੀ ਬਹੁਤ ਸਾਰੇ ਟੀਚਰਸ ਉੱਥੇ ਦੇਖਣ ਨੂੰ ਮਿਲਣਗੇ। ਜਦੋਂ ਇੱਕ ਟੀਚਰ ਦੂਸਰੇ ਟੀਚਰ ਨਾਲ ਗੱਲ ਕਰਦਾ ਹੈ ਤਾਂ ਉੱਥੇ ਵੀ ਬਿਲਕੁਲ ਇੱਕ ਫਰੈਂਕਲੀ ਵੇ ਨਾਲ ਗੱਲ ਕੀਤੀ ਜਾਂਦੀ ਹੈ, ਫਰੈਂਡਸ ਦੇ ਤੌਰ 'ਤੇ ਗੱਲ ਕੀਤੀ ਜਾਂਦੀ ਹੈ, ਕਲੀਅਰ। ਤਾਂ ਟੀਚਰ ਟੂ ਟੀਚਰ ਜਦੋਂ ਗੱਲ ਹੁੰਦੀ ਹੈ ਤਾਂ ਬਿਲਕੁਲ ਇੱਕ ਸੇਮ ਲੈਵਲ ਹੁੰਦਾ ਹੈ, ਦੋਨਾਂ ਦੇ ਵਿੱਚੋਂ ਕੋਈ ਵੀ ਸੀਨੀਅਰ ਜਾਂ ਜੂਨੀਅਰ ਨਹੀਂ ਹੁੰਦਾ, ਕੋਈ ਦੋਨਾਂ ਦਾ ਲੈਵਲ ਜੋ ਹੈ ਪੋਸਟ ਦਾ ਬਿਲਕੁਲ ਇਕੁਅਲ ਹੁੰਦਾ ਹੈ। ਉੱਥੇ ਜੋ ਕਮਿਊਨੀਕੇਸ਼ਨ ਹੁੰਦੀ ਹੈ ਉਹਨੂੰ ਆਪਾਂ ਹੋਰੀਜ਼ੈਂਟਲ ਕਮਿਊਨੀਕੇਸ਼ਨ ਬੋਲਦੇ ਹਾਂ। ਕਿਹੜੀ ਕਮਿਊਨੀਕੇਸ਼ਨ ਕਿਹਾ ਜਾਂਦਾ ਹੈ ਇਸਨੂੰ? ਹੋਰੀਜ਼ੈਂਟਲ ਕਮਿਊਨੀਕੇਸ਼ਨ, ਜਦੋਂ ਸੇਮ ਲੈਵਲ ਦੇ ਦੋ ਪਰਸਨਸ ਆਪਸ ਦੇ ਵਿੱਚ ਗੱਲ ਕਰਦੇ ਹਨ। ਥਰਡ ਕਮਿਊਨੀਕੇਸ਼ਨ ਹੈ ਬੋਟਮ ਅਪ। ਬੋਟਮ ਅਪ ਮਤਲਬ ਤੁਸੀਂ ਟੀਚਰ ਹੋ, ਤੁਸੀਂ ਗੱਲ ਕਰ ਰਹੇ ਹੋ ਆਪਣੇ ਸਕੂਲ ਦੇ MD ਨਾਲ, ਆਪਣੇ ਸਕੂਲ ਦੇ ਪ੍ਰਿੰਸੀਪਲ ਨਾਲ ਜਾਂ ਆਪਣੇ ਕੋਆਰਡੀਨੇਟਰ ਨਾਲ, ਤਾਂ ਕਿਤੇ ਨਾ ਕਿਤੇ ਤੁਹਾਡਾ ਜੋ ਲੈਵਲ ਹੈ ਉਹਨਾਂ ਦੇ ਲੈਵਲ ਤੋਂ ਲੋਅ ਹੈ ਥੋੜ੍ਹਾ ਸਾ। ਥੋੜ੍ਹਾ ਤੁਸੀਂ ਕਹਿ ਸਕਦੇ ਹੋ ਕਿ ਉਹ ਤੁਹਾਡੇ ਕੀ ਹਨ, ਸੀਨੀਅਰਸ ਹਨ। ਤਾਂ ਸਿਮਿਲਰਲੀ ਬਿਲਕੁਲ ਸਿੰਪਲ ਵੇ ਦੇ ਵਿੱਚ ਆਪਾਂ ਕਹਿ ਸਕਦੇ ਕਿ ਇਹ ਕੀ ਇੱਕ ਬੋਟਮ ਅਪ ਕਮਿਊਨੀਕੇਸ਼ਨ ਹੈ। ਜਦੋਂ ਇੱਕ ਲੋਅਰ ਪਰਸਨ ਹੈ ਜੋ ਹਾਇਰ ਪਰਸਨ ਨਾਲ ਗੱਲ ਕਰਦਾ ਹੈ, ਦੈਟ ਇਜ਼ ਨੋਨ ਐਜ਼ ਬੋਟਮ ਅਪ ਕਮਿਊਨੀਕੇਸ਼ਨ। ਆਈ ਹੋਪ ਤੁਹਾਨੂੰ ਕਲੀਅਰ ਹੋ ਗਿਆ ਹੋਏਗਾ ਕਿ ਟੋਪ ਡਾਊਨ, ਹੋਰੀਜ਼ੋਂਟਲ ਅਤੇ ਬੋਟਮ ਅਪ ਕਮਿਊਨੀਕੇਸ਼ਨਸ ਕਿਹੜੀਆਂ ਹੁੰਦੀਆਂ ਨੇ। ਟੋਪ ਡਾਊਨ ਕਮਿਊਨੀਕੇਸ਼ਨ, ਅਗਰ ਤੁਸੀਂ ਇੱਕ ਟੀਚਰ ਹੋ ਔਰ ਕਿਸੇ ਅਨਦਰ ਵਰਕਰ ਨਾਲ ਗੱਲ ਕਰ ਰਹੇ ਹੋ, ਲਾਈਨਮੈਨ ਨਾਲ ਗੱਲ ਕਰੋ, ਦੈਟ ਇਜ਼ ਟੋਪ ਡਾਊਨ। ਹੋਰੀਜ਼ੈਂਟਲ, ਜਦੋਂ ਸੇਮ ਲੈਵਲ ਦੇ ਦੋ ਪਰਸਨਸ ਗੱਲ ਕਰਦੇ ਹਨ। ਬੋਟਮ ਅਪ, ਜਦੋਂ ਤੁਹਾਡਾ ਮਤਲਬ ਤੁਸੀਂ ਗੱਲ ਕਰ ਰਹੇ ਹੋ ਆਪਣੇ ਕਿਸੇ ਸੀਨੀਅਰ ਨਾਲ ਜਾਂ ਕਿਸੇ ਹਾਇਰ ਪੋਸਟ ਦੇ ਪਰਸਨ ਨਾਲ, ਟੀਚਰਸ ਟੂ MD ਜਾਂ ਪ੍ਰਿੰਸੀਪਲ ਜਾਂ ਕੋਆਰਡੀਨੇਟਰ, ਆਪਾਂ ਕੁਛ ਵੀ ਕਹਿ ਸਕਦੇ ਹਾਂ। ਕਲੀਅਰ? ਮੈਂ ਇੱਥੇ ਬਿਲਕੁਲ ਇਗਜ਼ਾਮਪਲ ਤੁਹਾਡੇ ਅਕੋਰਡਿੰਗ ਹੀ ਲਈ ਹੈ ਟੀਚਰਸ ਦੀ, ਅਦਰਵਾਈਜ਼ ਤੁਸੀਂ ਕੋਈ ਵੀ, ਇਹ ਸਿਰਫ ਸਕੂਲ ਲਈ ਨਹੀਂ ਹੈ, ਮਤਲਬ ਹਰ ਇੱਕ ਫੀਲਡ ਦੇ ਵਿੱਚ ਇਹ ਜੋ ਕਮਿਊਨੀਕੇਸ਼ਨਸ ਨੇ ਤਿੰਨ ਪਾਰਟਸ ਦੇ ਵਿੱਚ ਹੀ ਡਿਵਾਈਡ ਹੁੰਦੀਆਂ ਨੇ। ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ, ਨੈਕਸਟ ਜੋ ਟੋਪਿਕ ਹੈ ਉਹ ਤੁਹਾਡੇ ਸਾਹਮਣੇ ਹੈ ਮਾਸ ਕਮਿਊਨੀਕੇਸ਼ਨ। ਦੇਖੋ, ਮਾਸ ਕਮਿਊਨੀਕੇਸ਼ਨ ਕੀ ਹੁੰਦਾ ਹੈ? ਵਟ ਇਜ਼ ਮਾਸ ਕਮਿਊਨੀਕੇਸ਼ਨ? ਮਾਸ ਕਮਿਊਨੀਕੇਸ਼ਨ ਹੁੰਦਾ ਜਦੋਂ ਇੱਕ ਪਰਸਨ ਇੱਕ ਟਾਈਮ 'ਤੇ ਬਹੁਤ ਸਾਰੇ ਲੋਕਾਂ ਨਾਲ ਗੱਲ ਕਰਦਾ ਹੈ, ਲੱਖਾਂ ਲੋਕਾਂ ਦੀ ਗਿਣਤੀ ਦੇ ਵਿੱਚ ਇੱਕ ਪਰਸਨ ਇੱਕ ਟਾਈਮ 'ਤੇ ਗੱਲ ਕਰਦਾ ਹੈ, ਉਹਨੂੰ ਕੀ ਕਹਿੰਦੇ ਹਨ? ਮਾਸ ਕਮਿਊਨੀਕੇਸ਼ਨ ਕਹਿੰਦੇ ਹਨ। ਅੱਜ ਕੱਲ੍ਹ ਅਗਰ ਫੋਰ ਬੈਸਟ ਇਗਜ਼ਾਮਪਲ ਇਜ਼, ਅਗਰ ਕਿਸੇ ਨੇਤਾ ਨੇ ਕੋਈ ਲੈਕਚਰ ਦੇਣਾ ਹੈ ਤਾਂ ਇੱਕ ਟਾਈਮ 'ਤੇ ਬਹੁਤ ਸਾਰੇ ਲੋਕਾਂ ਨੂੰ ਆਪਣਾ ਜੋ ਮੈਸੇਜ ਆ ਉਹ ਦਿੰਦਾ ਹੈ। ਕਲੀਅਰ? ਉਹਨੂੰ ਨਿਊਜ਼ 'ਤੇ ਵੀ, ਮਤਲਬ ਅਗਰ ਆਪਾਂ ਕਹੀਏ TV 'ਤੇ ਵੀ, ਉਸਨੂੰ ਨਿਊਜ਼ ਚੈਨਲ ਦੇ ਉੱਪਰ ਪੂਰਾ ਦੇਸ਼ ਦੇਖਦਾ ਹੈ, ਔਰ ਲਾਈਵ ਵੀ ਬਹੁਤ ਸਾਰੇ ਪਰਸਨਸ ਹੁੰਦੇ ਨੇ, ਮਤਲਬ ਇੱਕ ਟਾਈਮ 'ਤੇ ਲੱਖਾਂ ਕਰੋੜਾਂ ਲੋਕਾਂ ਨਾਲ ਉਹ ਗੱਲ ਕਰਦਾ ਹੈ, ਤਾਂ ਉਹ ਕੀ ਹੁੰਦੀ ਆ? ਮਾਸ ਕਮਿਊਨੀਕੇਸ਼ਨ ਹੁੰਦੀ ਹੈ। ਕਲੀਅਰ? ਤਾਂ ਹੁਣ ਆਈ ਹੋਪ ਕਲੀਅਰ ਹੋ ਗਿਆ ਹੋਏਗਾ ਕਿ ਮਾਸ ਕਮਿਊਨੀਕੇਸ਼ਨ ਕੀ ਹੁੰਦੀ ਆ। ਮਾਸ ਕਮਿਊਨੀਕੇਸ਼ਨ, ਜਦੋਂ ਇੱਕ ਪਰਸਨ ਇੱਕ ਟਾਈਮ 'ਤੇ ਲੱਖਾਂ ਲੋਕਾਂ ਨਾਲ ਗੱਲ ਕਰਦਾ ਹੈ, ਉਹ ਕੀ ਹੁੰਦੀ ਹੈ? ਮਾਸ ਕਮਿਊਨੀਕੇਸ਼ਨ ਹੁੰਦੀ ਹੈ। ਮਾਸ ਕਮਿਊਨੀਕੇਸ਼ਨ ਦੀਆਂ ਦੋ ਟਾਈਪਸ ਹੁੰਦੀਆਂ ਨੇ। ਫਸਟ ਤੁਹਾਡੇ ਸਾਹਮਣੇ ਆ ਪ੍ਰਿੰਟ ਮੀਡੀਆ, ਸੈਕਿੰਡ ਤੁਹਾਡੇ ਸਾਹਮਣੇ ਆ ਮਲਟੀ ਮੀਡੀਆ। ਹੁਣ ਪ੍ਰਿੰਟ ਮੀਡੀਆ ਦੇਖੋ, ਨੇਮ ਤੋਂ ਹੀ ਕਲੀਅਰ ਹੈ, ਪ੍ਰਿੰਟ। ਹੁਣ ਆਪਾਂ ਨੂੰ ਮੈਸੇਜ ਜ਼ਰੂਰੀ ਨਹੀਂ ਨਾ ਕੋਈ ਬੋਲ ਕੇ ਹੀ ਦੱਸੇ, ਹੋ ਸਕਦਾ ਹੈ ਆਪਾਂ ਨੂੰ ਕਿਤੇ ਨਿਊਜ਼ ਪੇਪਰ ਦੇ ਵਿੱਚ ਮਿਲੇ, ਹੋ ਸਕਦਾ ਹੈ ਕਿਸੇ ਫਿਲਮ ਦੇ ਥਰੂ ਆਪਾਂ ਨੂੰ ਬਹੁਤ ਸਾਰੇ ਮੈਸੇਜਿਸ ਦਿੱਤੇ ਜਾ ਰਹੇ ਨੇ, ਮੈਗਜ਼ੀਨ ਹੈ, ਬੁੱਕਸ ਹੈ, ਬੁੱਕਸ ਦੇ ਰਾਈਟਰ ਨੇ ਜੋ ਬੁੱਕ ਨੂੰ ਛਾਪਦੇ ਨੇ, ਉਹ ਇੱਕ ਟਾਈਮ 'ਤੇ ਪਤਾ ਨਹੀਂ ਕਿੰਨੇ ਹੀ ਲੋਕਾਂ ਨਾਲ, ਮਤਲਬ ਆਪਣੀ ਬੁੱਕਸ ਦੇ ਥਰੂ ਉਹਨਾਂ ਨੂੰ ਇਨਫੋਰਮੇਸ਼ਨ ਦਿੰਦੇ ਨੇ, ਆਪਣੇ ਵਿਊਜ਼ ਦੱਸਦੇ ਨੇ, ਠੀਕ ਹੈ, ਆਪਣੇ ਇਨਫੋਰਮੇਸ਼ਨ ਨੂੰ ਸ਼ੇਅਰ ਕਰਦੇ ਨੇ। ਤਾਂ ਇਹ ਸਾਰੇ ਕੀ ਹੋ ਗਏ? ਪ੍ਰਿੰਟ ਮੀਡੀਆ ਦੇ ਟਾਈਪਸ ਹੋ ਗਏ, ਜਿਵੇਂ ਕਿ ਬੁੱਕਸ, ਨਿਊਜ਼ ਪੇਪਰ। ਆਪਣੇ ਕੋਲ ਸਭ ਕੋਲ ਨਿਊਜ਼ ਪੇਪਰ ਆਉਂਦਾ ਹੈ, ਸਾਰੇ ਪੜ੍ਹਦੇ ਨੇ, ਤਾਂ ਉਹਦੇ ਵਿੱਚ ਦੇਖਿਆ ਜਾਵੇ ਤਾਂ ਇੱਕ ਟਾਈਮ 'ਤੇ ਸਾਰਾ ਦੇਸ਼ ਜੋ ਹੈ, ਕਲੀਅਰ, ਉਸ ਉਹਨਾਂ ਨਾਲ ਮਤਲਬ ਸੇਮ ਟੋਪਿਕ 'ਤੇ ਗੱਲਬਾਤ ਕੀਤੀ ਜਾਂਦੀ ਹੈ। ਮੈਗਜ਼ੀਨਸ ਹੋ ਗਈਆਂ, ਪੋਸਟਰਸ ਹੋ ਗਏ, ਮਤਲਬ ਜੋ ਸਾਰੇ ਪ੍ਰਿੰਟਡ ਹੁੰਦੇ ਨੇ ਉਹ ਕਿਸ ਟਾਈਪ ਦੇ ਵਿੱਚ ਆਉਂਦੇ ਨੇ? ਪ੍ਰਿੰਟ ਮੀਡੀਆ ਦੇ ਵਿੱਚ ਆਉਂਦੇ ਨੇ। ਮਲਟੀਮੀਡੀਆ ਕਿਹੜਾ ਹੁੰਦਾ? ਜਿਵੇਂ ਕਿ TV। TV ਦੇ ਵਿੱਚ ਕੀ ਹੁੰਦਾ? ਆਪਾਂ ਨੂੰ ਇਨਫੋਰਮੇਸ਼ਨ ਦੀ ਮਿਲਦੀ ਹੈ। ਇੰਟਰਨੈਟ ਦੇ ਵਿੱਚ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਹਰ ਤਰੀਕੇ ਦੀ ਜੋ ਨਿਊਜ਼ ਆ ਉਹ ਆਪਾਂ ਨੂੰ ਸਭ ਤੋਂ ਪਹਿਲਾਂ ਮਿਲ ਜਾਂਦੀ ਹੈ। ਸਿਨੇਮਾਜ਼ ਦੇ ਵਿੱਚ ਹੋ ਗਿਆ, ਕਲੀਅਰ। ਅਤੇ ਸਭ ਕੁਝ ਕਿਹਦੇ ਵਿੱਚ ਆਏਗਾ? ਮਲਟੀਮੀਡੀਆ ਦੇ ਵਿੱਚ। ਦੇਖੋ, ਮਾਸ ਮੀਡੀਆ ਦੀ ਇੱਕ ਗੱਲ ਨੂੰ ਜ਼ਰੂਰ ਧਿਆਨ ਵਿੱਚ ਰੱਖਣਾ, ਮਾਸ ਕਮਿਊਨੀਕੇਸ਼ਨ ਜੋ ਹੁੰਦੀ ਹੈ ਉਹਦੇ ਵਿੱਚ ਆਪਾਂ ਨੂੰ ਤਾਂ ਮੈਸੇਜ ਮਿਲ ਜਾਂਦਾ, ਪਰ ਆਪਾਂ ਉਹਨਾਂ ਨੂੰ ਫੀਡਬੈਕ ਨਹੀਂ ਦੇ ਪਾਉਂਦੇ। ਜਿਵੇਂ ਕਿ ਅਗਰ ਆਪਾਂ ਨੂੰ ਕੋਈ ਇੱਕ ਪਰਸਨ ਹੈ, ਇੱਕ ਲੱਖਾਂ ਲੋਕਾਂ ਨੂੰ ਇੱਕ ਟਾਈਮ 'ਤੇ ਮੈਸੇਜ ਦੇ ਰਿਹਾ ਹੈ, ਪਰ ਉਹ ਲੱਖਾਂ ਲੋਕ ਇੱਕ ਸੇਮ ਟਾਈਮ 'ਤੇ ਉਸਨੂੰ ਫੀਡਬੈਕ ਨਹੀਂ ਦੇ ਪਾਉਣਗੇ। ਜਿਵੇਂ ਕਿ ਬੁੱਕ ਹੈ, ਬੁੱਕ ਅਗਰ ਆਪਾਂ ਕੋਈ ਰੀਡ ਕੀਤੀ ਹੈ, ਅਗਰ ਆਪਣੇ ਮਾਇੰਡ ਦੇ ਵਿੱਚ ਕੋਈ ਕੁਐਸਚਨ ਆਉਂਦਾ ਹੈ, ਕੋਈ ਡਾਊਟ ਹੁੰਦਾ ਹੈ, ਤਾਂ ਆਪਾਂ ਉਸਨੂੰ ਸੇਮ ਦੈਟ ਪਰਸਨ ਤੋਂ, ਜਿਸ ਰਾਈਟਰ ਦੀ ਉਹ ਬੁੱਕ ਹੈ, ਉਸ ਰਾਈਟਰ ਨੂੰ ਆਪਾਂ ਫੀਡਬੈਕ ਨਹੀਂ ਦੇ ਪਾਉਂਦੇ। ਨਿਊਜ਼ ਪੇਪਰ ਹੈ, ਨਿਊਜ਼ ਪੇਪਰ ਤੋਂ ਆਪਾਂ ਵਾਪਸ ਗੱਲਬਾਤ ਨਹੀਂ ਕਰ ਪਾਉਂਦੇ, ਵਾਪਸ ਕੁਐਸਚਨਿੰਗ ਨਹੀਂ ਪੁੱਛ ਪਾਉਂਦੇ, ਅਗਰ ਜਸਟ ਰੀਡ ਕਰ ਲੈਂਦੇ ਹਾਂ, ਕਲੀਅਰ। ਜਿਵੇਂ ਕਿ TV ਹੈ, TV ਦੇ ਵਿੱਚ ਅਗਰ ਕੋਈ ਆਪਾਂ ਨੂੰ ਭਾਸ਼ਣ ਦੇ ਰਿਹਾ, ਆਪਾਂ ਉਸਨੂੰ ਸੁਣ ਰਿਹਾ, ਕਿ ਆਪਾਂ ਉਸਨੂੰ ਜਵਾਬ ਦੇ ਸਕਦੇ ਹਾਂ? ਨਹੀਂ ਦੇ ਸਕਦੇ। ਮਤਲਬ ਇਹਦੇ ਵਿੱਚ ਕੀ ਹੁੰਦਾ? ਸੈਂਟਰ ਤਾਂ ਆਪਣੀ ਇਨਫੋਰਮੇਸ਼ਨ ਦੇ ਦਿੰਦਾ ਹੈ, ਪਰ ਆਪਾਂ ਆਪਣਾ ਜੋ ਫੀਡਬੈਕ ਹੈ, ਜੋ ਕੁਐਸਚਨਿੰਗ ਹੈ, ਜੋ ਕੋਈ ਵੀ ਆਪਣੇ ਮਨ ਦੇ ਵਿੱਚ ਇੱਦਾਂ ਦੇ ਜੋ ਜਵਾਬ ਹੈ ਆਪਾਂ ਦੇਣਾ ਚਾਹੁੰਦੇ ਹਾਂ, ਆਪਾਂ ਉਹ ਨਹੀਂ ਦੇ ਪਾਉਂਦੇ। ਇਹਦੇ ਵਿੱਚ ਫੀਡਬੈਕ ਨਹੀਂ ਮਿਲ ਸਕਦੀ। ਸੈਂਟਰ ਵੱਲੋਂ ਸੈਂਟਰ ਮੈਸੇਜ ਕਰ ਦਿੱਤਾ ਜਾਂਦਾ ਹੈ, ਬਟ
ਤਾਂ ਇੱਥੇ ਆਈ ਹੋਪ ਕਲੀਅਰ ਹੋ ਗਿਆ ਕਿ ਪ੍ਰਿੰਟ ਮੀਡੀਆ ਅਤੇ ਮਲਟੀਮੀਡੀਆ ਕੀ ਹੁੰਦੇ ਨੇ ਅਤੇ ਮਾਸ ਕਮਿਊਨੀਕੇਸ਼ਨ ਕੀ ਹੁੰਦੀ ਹੈ। ਅੱਗੇ ਵੱਧਦੇ ਹਾਂ, ਹੋਰ ਜਾਣਦੇ ਹਾਂ ਇਹਦੇ ਬਾਰੇ, ਕਮਿਊਨੀਕੇਸ਼ਨ ਬਾਰੇ। ਦੇਖੋ, ਕਮਿਊਨੀਕੇਸ਼ਨ ਦੇ ਵਿੱਚ ਇੱਕ ਬਹੁਤ ਹੀ ਇੰਪੋਰਟੈਂਟ ਜਿਹਾ ਟੋਪਿਕ ਹੈ, ਦੈਟ ਇਜ਼ ਬੈਰੀਅਰਸ ਆਫ ਕਮਿਊਨੀਕੇਸ਼ਨ। ਬੈਰੀਅਰਸ ਆਫ ਕਮਿਊਨੀਕੇਸ਼ਨ ਕੀ ਹੁੰਦਾ ਹੈ? ਬੈਰੀਅਰਸ ਦਾ ਮਤਲਬ ਹੁੰਦਾ ਹੈ ਪ੍ਰੋਬਲਮਸ ਇੱਦਾਂ ਦੀਆਂ ਆ ਜਾਂਦੀਆਂ ਨੇ ਜਿਹਦੇ ਕਰਕੇ ਸਾਡੀ ਕਮਿਊਨੀਕੇਸ਼ਨ ਸਕਸੈਸਫੁਲ ਨਹੀਂ ਹੋ ਪਾਉਂਦੀ। ਮਤਲਬ ਸਿੰਪਲ ਹੈ, ਆਪਾਂ ਕਮਿਊਨੀਕੇਸ਼ਨ ਕਰ ਰਹੇ ਹਾਂ, ਕੋਈ ਨਾ ਕੋਈ ਗੋਲ ਹੁੰਦਾ ਹੈ ਆਪਣਾ ਜਿਹਦੇ ਕਰਕੇ ਆਪਾਂ ਕਮਿਊਨੀਕੇਸ਼ਨ ਕਰਦੇ ਹਾਂ। ਆਪਾਂ ਚਾਹੁੰਦੇ ਹਾਂ ਕਿ ਮੇਰਾ ਇਹ ਕੰਮ ਬਣ ਜਾਵੇ, ਇਸ ਲਈ ਮੈਂ ਉਹਦੇ ਨਾਲ ਗੱਲਬਾਤ ਕਰਾਂ, ਦੇਖਾਂ ਕਿ ਮਤਲਬ ਕਲੀਅਰ। ਤਾਂ ਬਹੁਤ ਵਾਰ ਇੱਦਾਂ ਹੁੰਦਾ ਹੈ ਕਿ ਸਾਡੀ ਜੋ ਕਮਿਊਨੀਕੇਸ਼ਨ ਹੈ ਉਹ ਸਕਸੈਸਫੁਲ ਨਹੀਂ ਹੋ ਪਾਉਂਦੀ। ਉਹਦੇ ਰੀਜ਼ਨ ਕੀ ਨੇ ਕਿ ਅਗਰ ਆਪਣੀ ਕੋਈ ਕਮਿਊਨੀਕੇਸ਼ਨ ਸਕਸੈਸਫੁਲ ਨਹੀਂ ਹੋ ਪਾਉਂਦੀ? ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਆਉਂਦਾ ਹੈ ਫਿਜ਼ੀਕਲ ਬੈਰੀਅਰ। ਫਿਜ਼ੀਕਲ ਬੈਰੀਅਰ ਦੇ ਵਿੱਚ ਅਗਰ ਆਪਾਂ ਕਹੀਏ ਤਾਂ ਅਗਰ ਕੋਈ ਪਰਸਨ ਹੈ ਉਹ ਤੁਤਲਾਉਂਦਾ ਹੈ, ਠੀਕ ਹੈ, ਜਾਂ ਫਿਰ ਉਸਨੂੰ ਉੱਚਾ ਸੁਣਦਾ ਹੈ, ਮਤਲਬ ਉਹਦੀ ਫਿਜ਼ੀਕਲੀ ਉਸਨੂੰ ਬਹੁਤ ਸਾਰੀਆਂ ਪ੍ਰੋਬਲਮਸ ਨੇ ਜਿਹਦੇ ਕਰਕੇ ਉਹ ਪ੍ਰੋਪਰ ਕਮਿਊਨੀਕੇਸ਼ਨ ਨਹੀਂ ਕਰ ਪਾ ਰਿਹਾ, ਜਿਵੇਂ ਬੋਲਣ ਦੇ ਵਿੱਚ ਪ੍ਰੋਬਲਮ ਹੋਣੀ, ਜਿਵੇਂ ਕਿ ਹਕਲਾਉਣਾ, ਠੀਕ ਹੈ, ਹਕਲਾਉਣਾ ਆਪਾਂ ਕਹਿ ਸਕਦੇ ਹਾਂ। ਅਤੇ ਅਗਰ ਗੱਲ ਕਰੀਏ ਤਿਤਲਾਉਣਾ, ਜਾਂ ਫਿਰ ਅਗਰ ਆਪਾਂ ਗੱਲ ਕਰੀਏ ਕਿ ਉਸਨੂੰ ਉੱਚਾ ਸੁਣਦਾ ਹੈ, ਤਾਂ ਇਹ ਸਭ ਕੁਝ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦਾ। ਮਤਲਬ ਫਿਜ਼ੀਕਲ ਬੈਰੀਅਰ ਮਤਲਬ ਸਾਡੇ ਫਿਜ਼ੀਕਲੀ ਜੋ ਵੀ ਸਾਨੂੰ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ ਜਿਹਦੇ ਕਰਕੇ ਆਪਾਂ ਕਮਿਊਨੀਕੇਸ਼ਨ ਨਹੀਂ ਕਰ ਪਾਉਂਦੇ, ਦੈਟ ਇਜ਼ ਨੋਨ ਐਜ਼ ਫਿਜ਼ੀਕਲ ਬੈਰੀਅਰ। ਉਸ ਤੋਂ ਬਾਅਦ ਆ ਜਾਂਦਾ ਸਾਈਕੋਲੋਜੀਕਲ ਬੈਰੀਅਰ। ਸਾਈਕੋਲੋਜੀਕਲ ਬੈਰੀਅਰ ਕੀ ਹੈ? ਅਗਰ ਮੈਂ ਕਹਾਂ ਕਿ ਉਹ ਬਹੁਤ ਹੀ ਸ਼ਾਈ ਨੇਚਰ ਦਾ ਹੈ, ਠੀਕ ਹੈ, ਬਹੁਤ ਹੀ ਸ਼ਰਮਾਉਂਦਾ ਹੈ, ਜੇ ਤਾਂ ਕਰਕੇ ਤੋਂ ਖੁੱਲ੍ਹ ਕੇ ਗੱਲ ਨਹੀਂ ਹੋ ਪਾਉਂਦੀ, ਤਾਂ ਉਹ ਕੀ ਹੋਏਗਾ? ਸਾਈਕੋਲੋਜੀਕਲ ਬੈਰੀਅਰ ਹੋਏਗਾ। ਅਗਰ ਮੈਂ ਤੁਹਾਨੂੰ ਕਹਾਂ ਕਿ ਉਹਦੇ ਵਿੱਚ ਈਗੋ ਹੀ ਬਹੁਤ ਹੈ, ਕਿਸੇ ਦੀ ਉਹ ਗੱਲ ਹੀ ਨਹੀਂ ਸੁਣਦਾ, ਮਤਲਬ ਆਪਣੇ ਆਪ ਦੇ ਵਿੱਚ ਹੀ ਰਹਿੰਦਾ ਹੈ, ਕਿਸੇ ਨਾਲ ਗੱਲ ਕਰਨਾ ਪਸੰਦ ਹੀ ਨਹੀਂ ਕਰਦਾ, ਤਾਂ ਇਹ ਵੀ ਕਿਤੇ ਨਾ ਕਿਤੇ ਸਾਈਕੋਲੋਜੀਕਲ, ਮਤਲਬ ਸਿੰਪਲ ਸ਼ਬਦਾਂ ਦੇ ਵਿੱਚ ਕਹੀਏ ਜਾਂ ਦਿਮਾਗੀ ਜੋ ਪ੍ਰੋਬਲਮਸ ਹੁੰਦੀਆਂ ਨੇ ਜਿਹਦੇ ਕਰਕੇ ਆਪਾਂ ਪ੍ਰੋਪਰ ਕਮਿਊਨੀਕੇਸ਼ਨ ਨਹੀਂ ਕਰ ਪਾਉਂਦੇ, ਠੀਕ ਹੈ। ਜਾਂ ਫਿਰ ਕੁਛ ਇੱਦਾਂ ਦੇ ਪਰਸਨ ਹੁੰਦੇ ਨੇ ਜੋ ਇਨਫੀਰੀਅਰ ਹੁੰਦੇ ਨੇ, ਇਨਫੀਰੀਅਰ ਮਤਲਬ ਜੋ ਆਪਣੇ ਆਪ ਨੂੰ ਦੂਸਰਿਆਂ ਤੋਂ ਛੋਟਾ ਸਮਝਦੇ ਨੇ, ਆਪਣੇ ਆਪ ਨੂੰ ਕੰਫਰਟੇਬਲ ਫੀਲ ਨਹੀਂ ਕਰਦੇ ਹੋਰਾਂ ਨਾਲ, ਤਾਂ ਉਹ ਵੀ ਕਿਤੇ ਨਾ ਕਿਤੇ ਸਾਈਕੋਲੋਜੀਕਲ ਬੈਰੀਅਰ। ਉਹਦੇ ਮਾਇੰਡ ਦੇ ਵਿੱਚ ਇੱਦਾਂ ਦੇ ਵਿਊਜ਼ ਨੇ, ਇੱਦਾਂ ਦੇ ਥੋਟਸ ਨੇ ਜਿਹਦੇ ਕਰਕੇ ਉਹ ਪ੍ਰੋਪਰ ਕਮਿਊਨੀਕੇਸ਼ਨ ਨਹੀਂ ਕਰ ਪਾ ਰਹੇ, ਉਹਨੂੰ ਉਹ ਬਾਕੀਆਂ ਨੂੰ ਆਪਣੇ ਆਪ ਤੋਂ ਸੋਰੀ ਆਪਣੇ ਆਪ ਨੂੰ ਬਾਕੀਆਂ ਤੋਂ ਕੀ ਸਮਝ ਰਿਹਾ ਹੈ? ਘੱਟ ਸਮਝ ਰਿਹਾ, ਛੋਟਾ ਸਮਝ ਰਿਹਾ ਹੈ, ਠੀਕ ਹੈ, ਮਤਲਬ ਇੱਦਾਂ ਦੇ ਜੋ ਵੀ ਥੋਟਸ ਆਪਣੇ ਮਾਇੰਡ ਦੇ ਵਿੱਚ ਆਉਂਦੇ ਨੇ ਉਹਦੇ ਕਰਕੇ ਆਪਾਂ ਕਮਿਊਨੀਕੇਸ਼ਨ ਨਹੀਂ ਕਰ ਪਾਉਂਦੇ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਸਾਈਕੋਲੋਜੀਕਲ ਬੈਰੀਅਰ ਕਹਿੰਦੇ ਹਾਂ। ਸ਼ਾਈ ਨੇਚਰ ਦਾ ਹੋਣਾ, ਜ਼ਿਆਦਾ ਈਗੋ ਦਾ ਹੋਣਾ, ਇਨਫੀਰੀਅਰ ਹੋਣਾ, ਜਾਂ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ। ਨੈਕਸਟ ਅਗਰ ਆਪਾਂ ਗੱਲ ਕਰੀਏ ਲੈਂਗੁਏਜ, ਲੈਂਗੁਏਜ ਔਰ ਸਿਮੈਂਟਿਕ ਕਿਹੜਾ ਹੁੰਦਾ? ਲੈਂਗੁਏਜ ਦੀ ਅਗਰ ਆਪਾਂ ਗੱਲ ਕਰੀਏ, ਜਦੋਂ ਦੋ ਪਰਸਨ ਆਪਸ ਦੇ ਵਿੱਚ ਗੱਲ ਕਰਦੇ ਨੇ ਪਰ ਦੋਨਾਂ ਦੀ ਲੈਂਗੁਏਜ ਡਿਫਰੈਂਟ ਹੁੰਦੀ ਹੈ, ਠੀਕ ਹੈ, ਆਪਣਾ ਇੰਡੀਆ ਹੈ, ਬਹੁਤ ਸਾਰੇ ਕਲਚਰਸ ਨੇ ਇੱਥੇ, ਬਹੁਤ ਜ਼ਿਆਦਾ ਲੈਂਗੁਏਜਸ ਨੇ ਇੱਥੇ, ਤਾਂ ਅਗਰ ਦੋ ਇੱਦਾਂ ਦੇ ਪਰਸਨ ਆਪਸ ਦੇ ਵਿੱਚ ਗੱਲ ਕਰਨ ਜਿਨ੍ਹਾਂ ਦੋਨਾਂ ਦੀ ਲੈਂਗੁਏਜ ਹੀ ਡਿਫਰੈਂਟ ਹੈ, ਫਸਟ ਪਰਸਨ ਬੋਲ ਰਿਹਾ ਹੈ ਸੈਕਿੰਡ ਨੂੰ ਸਮਝ ਨਹੀਂ ਆ ਰਿਹਾ, ਸੈਕਿੰਡ ਪਰਸਨ ਬੋਲ ਰਿਹਾ ਹੈ ਫਸਟ ਨੂੰ ਸਮਝ ਨਹੀਂ ਆ ਰਿਹਾ, ਕਿ ਉੱਥੇ ਕਮਿਊਨੀਕੇਸ਼ਨ ਹੋ ਸਕਦੀ ਹੈ? ਇਜ਼ ਇਟ ਪੋਸੀਬਲ? ਨੋਟ ਪੋਸੀਬਲ, ਕਿਉਂਕਿ ਉੱਥੇ ਬਹੁਤ ਸਾਰੀਆਂ ਪ੍ਰੋਬਲਮਸ ਨੇ, ਟ੍ਰਾਂਸਲੇਸ਼ਨ ਨਹੀਂ ਹੋ ਰਹੀ, ਸਮਝ ਹੀ ਨਹੀਂ ਆ ਰਿਹਾ ਕਿ ਸਾਹਮਣੇ ਵਾਲਾ ਪਰਸਨ ਕੀ ਕਹਿ ਰਿਹਾ ਹੈ, ਕੀ ਨਹੀਂ ਕਹਿ ਰਿਹਾ ਹੈ, ਕਲੀਅਰ। ਤਾਂ ਉਹ ਜੋ ਲੈਂਗੁਏਜ ਦੇ ਕਾਰਨ ਜੋ ਪ੍ਰੋਬਲਮ ਆਉਂਦੀ ਹੈ ਉਹਨੂੰ ਆਪਾਂ ਕੀ ਕਹਿੰਦੇ ਹਾਂ? ਲੈਂਗੁਏਜ ਜਾਂ ਸਿਮੈਂਟਿਕ ਬੈਰੀਅਰ ਕਹਿੰਦੇ ਹਾਂ, ਕਲੀਅਰ। ਨੈਕਸਟ ਅਗਰ ਆਪਾਂ ਵਧੀਆ ਪ੍ਰਿਸੈਪਸ਼ਨ, ਪ੍ਰਿਸੈਪਸ਼ਨ ਬੈਰੀਅਰ ਕਿਹੜਾ ਹੁੰਦਾ? ਉਹ ਬੈਰੀਅਰ ਜੋ ਕਿਤੇ ਨਾ ਕਿਤੇ ਡਿਪੈਂਡ ਕਰਦਾ ਹੈ ਆਪਣੀ ਸੋਚ ਦੇ ਉੱਪਰ, ਪ੍ਰਿਸੈਪਸ਼ਨ ਬੈਰੀਅਰ ਉਹ ਬੈਰੀਅਰ ਹੈ ਜੋ ਕਿਤੇ ਨਾ ਕਿਤੇ ਆਪਣੀ ਸੋਚ ਦੇ ਉੱਪਰ ਡਿਪੈਂਡ ਕਰਦਾ ਹੈ। ਬਹੁਤ ਟਾਈਮ ਬਾਅਦ ਅਗਰ ਆਪਾਂ ਗੱਲ ਕਰੀਏ ਕਿ ਆਪਣੀ ਸੋਚ ਦੇ ਵਿੱਚ ਚੇਂਜਿਸ ਆਉਣ ਲੱਗ ਜਾਂਦੇ ਹਨ, ਠੀਕ ਹੈ, ਜਿਵੇਂ ਅੱਜ ਕੱਲ੍ਹ ਚੱਲ ਰਿਹਾ ਹੈ ਕਿ ਇੱਕ ਪਰਸਨ ਨੇ ਸੈਕਿੰਡ ਪਰਸਨ ਨੂੰ ਨਹੀਂ ਬੁਲਾਇਆ, ਤਾਂ ਉਹਦੇ ਮਾਇੰਡ ਦੇ ਵਿੱਚ ਆ ਗਿਆ ਕਿ ਇਹਦੇ ਨਾਲ ਇਹ ਮੈਨੂੰ ਨਹੀਂ ਬੁਲਾਉਣਾ ਚਾਹੁੰਦਾ, ਮਤਲਬ ਉਹਨੇ ਆਪਣੇ ਆਪ ਹੀ ਥੋਟਸ ਜੋ ਨੇ ਬਣਾ ਲਏ, ਆਪਣੇ ਆਪ ਹੀ ਸੋਚ ਦੇ ਵਿੱਚ ਉਹਦੇ ਵਿੱਚ ਚੇਂਜ ਆ ਗਿਆ, ਤਾਂ ਕਿਤੇ ਨਾ ਕਿਤੇ ਹੁਣ ਇਹਨਾਂ ਦੋਨਾਂ ਦੇ ਵਿੱਚ ਕਮਿਊਨੀਕੇਸ਼ਨ ਹੋਣੀ ਮੁਸ਼ਕਿਲ ਹੋ ਜਾਏਗੀ। ਤਾਂ ਇਹ ਕੁਛ ਡਿਪੈਂਡ ਕਰਦਾ ਹੈ ਆਪਣੇ ਮਾਇੰਡ ਦੇ ਉੱਪਰ, ਕਲੀਅਰ, ਤਾਂ ਉਹ ਕੀ ਹੁੰਦੀ ਹੈ? ਪ੍ਰਿਸੈਪਸ਼ਨ ਬੈਰੀਅਰ ਹੁੰਦਾ ਹੈ। ਨੈਕਸਟ ਅਗਰ ਆਪਾਂ ਗੱਲ ਕਰੀਏ, ਮਤਲਬ ਸਿੰਪਲ ਸ਼ਬਦਾਂ ਦੇ ਵਿੱਚ ਕਹੀਏ, ਕਿਸੇ ਨਾ ਕਿਸੇ ਕਾਰਨ ਸੋਚ ਦਾ ਬਦਲ ਜਾਣਾ, ਜਿਵੇਂ ਕਿ ਸਿੰਪਲ ਸ਼ਬਦਾਂ ਵਿੱਚ ਕਹੀਏ, ਜਿਵੇਂ ਅਗਰ ਇੱਕ ਪਰਸਨ ਨੇ ਸੈਕਿੰਡ ਪਰਸਨ ਨੂੰ ਕਦੇ ਝੂਠ ਬੋਲਿਆ, ਉਸਨੂੰ ਬਾਅਦ ਵਿੱਚ ਪਤਾ ਲੱਗ ਗਿਆ ਕਿ ਹਾਂਜੀ ਇਹਨੇ ਇੱਥੇ ਮੈਨੂੰ ਝੂਠ ਬੋਲਿਆ ਸੀ, ਤਾਂ ਉਸ ਤੋਂ ਬਾਅਦ ਉਸਨੂੰ ਇਸ ਪਰਸਨ 'ਤੇ ਕਦੇ ਵੀ ਯਕੀਨ ਨਹੀਂ ਹੋਏਗਾ, ਕਿਉਂਕਿ ਉਸਨੂੰ ਪਤਾ ਲੱਗ ਜਾਏਗਾ ਕਿ ਇਹ ਤਾਂ ਝੂਠਾ ਹੈ ਜੋ ਝੂਠ ਬੋਲਦਾ ਹੈ। ਤਾਂ ਇੱਥੇ ਕੀ ਹੋਏਗਾ? ਉਹਦੀ ਜੋ ਸੋਚ ਹੈ ਉਹ ਬਦਲ ਜਾਏਗੀ, ਅਤੇ ਅਗਰ ਉਹ ਕੁਛ ਦੱਸ ਵੀ ਰਿਹਾ ਹੈ, ਇਹਦੇ ਨਾਲ ਕਮਿਊਨੀਕੇਸ਼ਨ ਕਰ ਵੀ ਰਿਹਾ, ਤਾਂ ਸ਼ਾਇਦ ਉਹ ਉਸ 'ਤੇ ਟਰੱਸਟ ਨਹੀਂ ਕਰੇਗਾ ਅਤੇ ਪ੍ਰੋਪਰ ਕਮਿਊਨੀਕੇਸ਼ਨ ਨਹੀਂ ਹੋ ਪਾਏਗੀ। ਫਿਫਥ ਅਗਰ ਆਪਾਂ ਗੱਲ ਕਰੀਏ ਟਾਈਮ ਪ੍ਰੈਸ਼ਰ ਕਮਿਊਨੀਕੇਸ਼ਨ, ਟਾਈਮ ਪ੍ਰੈਸ਼ਰ ਬੈਰੀਅਰ, ਸੋਰੀ, ਟਾਈਮ ਪ੍ਰੈਸ਼ਰ ਬੈਰੀਅਰ ਕੀ ਹੁੰਦਾ ਹੈ? ਜਦੋਂ ਹੁਣ ਮੈਂ ਤੁਹਾਨੂੰ ਕਹਾਂ ਕਿ ਲਗਾਤਾਰ 5 ਘੰਟੇ ਕਿਸੇ ਦਾ ਲੈਕਚਰ ਸੁਣੋ, ਲਗਾਤਾਰ 5 ਘੰਟੇ ਅਗਰ ਆਪਾਂ ਕਹੀਏ ਕਿ ਮੈਂ ਤੁਹਾਨੂੰ ਪੜ੍ਹਾਉਣਾ ਹੈ, ਲਗਾਤਾਰ 5 ਘੰਟੇ ਆਪਾਂ ਬੈਠ ਕੇ ਇੰਗਲਿਸ਼ ਕਰਦੇ ਹਾਂ, ਪੂਰਾ ਸਿਲੇਬਸ ਅੱਜ ਹੀ ਕੰਪਲੀਟ ਕਰ ਦਿੰਦੇ ਹਾਂ, ਕੋਈ ਵੀ ਸਟੂਡੈਂਟ ਜਾਂ ਕੋਈ ਵੀ ਪਰਸਨ ਲਗਾ
ਟੋਪਿਕ 'ਤੇ ਕਮਿਊਨੀਕੇਸ਼ਨ ਨਹੀਂ ਕਰ ਸਕਦਾ, ਕਿਤੇ ਨਾ ਕਿਤੇ ਉਹ ਘੰਟਾ ਕਰੇਗਾ ਇੰਟਰਸਟ ਦੇ ਵਿੱਚ, 2 ਘੰਟੇ ਤੁਸੀਂ ਸਟੱਡੀ ਕਰੋਗੇ, 3 ਘੰਟੇ ਕਰੋਗੇ, ਇੱਕ ਟਾਈਮ ਤੋਂ ਬਾਅਦ ਤੁਸੀਂ ਸਾਰੇ ਹੋ ਜਾਓਗੇ ਬੋਰ, ਮਤਲਬ ਤੁਸੀਂ ਕਹੋਗੇ ਕਿ ਬਸ ਅੱਜ ਲਈ ਇੰਨਾ ਹੈ, ਇਨਫ ਹੈ, ਸਮਝ ਵੀ ਆ ਰਿਹਾ ਹੋਏਗਾ ਤਾਂ ਵੀ ਤੁਸੀਂ ਕਹੋਗੇ ਕਿ ਬਸ ਅੱਜ ਲਈ ਇਨਫ ਹੈ, ਕਿਉਂਕਿ ਟਾਈਮ ਜਦੋਂ ਓਵਰਲੋਡਡ ਹੋਣਾ ਸ਼ੁਰੂ ਕਰ ਦਿੰਦਾ ਹੈ, ਓਵਰ ਟਾਈਮ ਹੋਣਾ ਸ਼ੁਰੂ ਹੋ ਜਾਂਦਾ, ਤਾਂ ਉੱਥੇ ਜੋ ਕਮਿਊਨੀਕੇਸ਼ਨ ਹੈ ਉਹ ਪ੍ਰੋਪਰ ਨਹੀਂ ਹੋ ਪਾਉਂਦੀ। ਕਲੀਅਰ? ਨੈਕਸਟ ਅਗਰ ਆਪਾਂ ਗੱਲ ਕਰੀਏ ਲੈਕ ਆਫ ਅਟੈਂਸ਼ਨ, ਦ ਮੇਨ ਰੀਜ਼ਨ ਇਜ਼ ਲੈਕ ਆਫ ਅਟੈਂਸ਼ਨ। ਦੋ ਪਰਸਨ ਆਪਸ ਦੇ ਵਿੱਚ ਗੱਲ ਕਰ ਰਹੇ ਹਨ, ਇੱਕ ਪਰਸਨ ਸੈਕਿੰਡ ਪਰਸਨ ਨਾਲ ਗੱਲ ਕਰ ਰਿਹਾ ਹੈ, ਇਹ ਜੋ ਇਨਫੋਰਮੇਸ਼ਨ ਦੇ ਰਿਹਾ ਹੈ ਇਸ ਪਰਸਨ ਦਾ, ਇਸ ਇਨਫੋਰਮੇਸ਼ਨ ਦੇ ਉੱਪਰ ਕੋਈ ਵੀ ਧਿਆਨ ਹੀ ਨਹੀਂ ਹੈ, ਇਸਦਾ ਧਿਆਨ ਕਿਤੇ ਹੋਰ ਹੈ, ਇਸਦੇ ਮਾਇੰਡ ਦੇ ਵਿੱਚ ਕੁਛ ਹੋਰ ਹੀ ਥੋਟਸ ਚੱਲ ਰਹੇ ਹਨ, ਇਹ ਗੱਲ ਕਰ ਰਿਹਾ ਹੈ ਐਜੂਕੇਸ਼ਨਲ ਦੀ, ਇਹ ਗੱਲ ਕਰ ਰਿਹਾ ਹੈ ਗੇਮਸ ਦੀ, ਤਾਂ ਕੀ ਇਹਨਾਂ ਦੇ ਵਿੱਚ ਜੋ ਕਮਿਊਨੀਕੇਸ਼ਨ ਹੈ ਉਹ ਪ੍ਰੋਪਰ ਹੋ ਪਾਏਗੀ? ਨਹੀਂ। ਜਿਵੇਂ ਕਿ ਅੱਜ ਕੱਲ੍ਹ ਹੁੰਦਾ ਹੈ ਕਿ ਅਗਰ ਕੋਈ ਪੇਰੈਂਟਸ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੁੰਦੇ ਹਨ ਕਿ ਐਜੂਕੇਸ਼ਨਲ ਇਹ ਹੈ, ਸਟੱਡੀ ਇਹ ਹੈ, ਬਟ ਜੋ ਸਟੂਡੈਂਟਸ ਹੁੰਦੇ ਨੇ, ਜੋ ਅਗਰ ਆਪਾਂ ਗੱਲ ਕਰੀਏ ਬੱਚੇ ਹੁੰਦੇ ਨੇ, ਉਹਨਾਂ ਮਾਇੰਡ ਦੇ ਵਿੱਚ ਕੁਛ ਹੋਰ ਹੀ ਥੋੜ੍ਹ ਚੱਲ ਰਹੇ ਹੁੰਦੇ ਨੇ, ਮਤਲਬ ਉਹ ਅਟੈਂਸ਼ਨ ਮੈਂਟਲੀ ਜੋ ਅਟੈਂਡ ਨਹੀਂ ਹੁੰਦੇ, ਫਿਜ਼ੀਕਲੀ ਬੈਠੇ ਹੁੰਦੇ ਨੇ, ਬਟ ਮੈਂਟਲੀ ਉਹਨਾਂ ਦੀ ਅਟੈਂਸ਼ਨ ਕਿਤੇ ਹੋਰ ਹੁੰਦੀ ਹੈ। ਜਿਵੇਂ ਕਿ ਆਪਾਂ ਨੂੰ ਕਲਾਸ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਹੈ, ਬਹੁਤ ਸਾਰੇ ਬੱਚੇ ਇੱਦਾਂ ਦੇ ਹੁੰਦੇ ਨੇ, ਟੀਚਰ ਪੜ੍ਹਾ ਰਿਹਾ ਹੁੰਦਾ ਹੈ, ਬਟ ਜੋ ਬੱਚੇ ਨੇ ਉਹ ਮੈਂਟਲੀ ਕਿਤੇ ਹੋਰ ਹੁੰਦੇ ਨੇ, ਦਿਮਾਗ ਦੇ ਵਿੱਚ ਉਹਨਾਂ ਦੇ ਕੁਛ ਹੋਰ, ਮਤਲਬ ਉਹ ਉਹਨਾਂ ਦੀ ਅਟੈਂਸ਼ਨ ਜੋ ਹੈ ਉਸ ਟੋਪਿਕ 'ਤੇ ਨਹੀਂ ਹੁੰਦੀ, ਸੁਣ ਹੀ ਨਹੀਂ ਰਹੀ ਹੁੰਦੀ, ਮਤਲਬ ਉਹਨਾਂ ਦੇ ਮਾਇੰਡ ਦੇ ਵਿੱਚ ਕੁਛ ਹੋਰ ਹੀ ਥੋਟਸ ਚੱਲ ਰਹੇ ਹੁੰਦੇ ਨੇ, ਤਾਂ ਉੱਥੇ ਉਹਨਾਂ ਦੀ ਅਟੈਂਸ਼ਨ ਨਹੀਂ ਹੈ, ਜਿਹਦੇ ਕਰਕੇ ਪ੍ਰੋਪਰ ਕਮਿਊਨੀਕੇਸ਼ਨ ਨਹੀਂ ਹੋ ਪਾਉਂਦੀ, ਜਿਹਨੂੰ ਆਪਾਂ ਕੀ ਕਹਿੰਦੇ ਹਾਂ ਲੈਕ ਆਫ ਅਟੈਂਸ਼ਨ ਬੇਰੀਅਰ, ਮਤਲਬ ਪ੍ਰੋਪਰ ਅਟੈਂਸ਼ਨ ਨਹੀਂ ਹੁੰਦਾ। 7th ਅਗਰ ਆਪਾਂ ਗੱਲ ਕਰੀਏ ਇਮੋਸ਼ਨਲ, ਇਮੋਸ਼ਨਲ ਕਹਿ ਲਓ, ਇੰਡੀਵਿਜੁਅਲ ਕਹਿ ਲਓ, ਉਹ ਕਿਹੜਾ ਬੇਰੀਅਰ ਹੁੰਦਾ? ਜਦੋਂ ਇੱਕ ਪਰਸਨ ਜ਼ਿਆਦਾ ਇਮੋਸ਼ਨਲ ਹੋ ਜਾਂਦਾ, ਜ਼ਿਆਦਾ ਖੁਸ਼ ਹੋ ਜਾਂਦਾ ਤਾਂ, ਜਾਂ ਫਿਰ ਜ਼ਿਆਦਾ ਦੁਖੀ ਹੋ ਜਾਂਦਾ, ਤਾਂ ਆਪਾਂ ਮੋਸਟਲੀ ਦੇਖਦੇ ਕਿ ਉਸ ਪਰਸਨ ਤੋਂ ਉਸ ਤਰੀਕੇ ਨਾਲ ਪ੍ਰੋਪਰ ਵੇ ਨਾਲ ਗੱਲ ਨਹੀਂ ਹੁੰਦੀ। ਅਗਰ ਪਰਸਨ ਜ਼ਿਆਦਾ ਖੁਸ਼ ਹੈ ਤਾਂ ਵੀ ਉਹ ਵਧੀਆ ਗੱਲਬਾਤ ਨਹੀਂ ਕਰ ਪਾਏਗਾ, ਠੀਕ ਹੈ, ਜੇਕਰ ਉਹ ਜ਼ਿਆਦਾ ਦੁਖੀ ਹੈ ਤਾਂ ਵੀ ਉਹ ਰੋ ਰਿਹਾ ਹੋਏਗਾ ਜਾਂ ਸੈਡ ਹੋਏਗਾ, ਇੱਕ ਸਹੀ ਕਮਿਊਨੀਕੇਸ਼ਨ ਨਹੀਂ ਕਰ ਪਾਏਗਾ। ਤਾਂ ਇਮੋਸ਼ਨਲ ਬੇਰੀਅਰ ਜਦੋਂ ਆਪਾਂ ਆਪਣੀ ਇਮੋਸ਼ਨਸ ਕੰਟਰੋਲ ਨਹੀਂ ਕਰ ਪਾਉਂਦੇ, ਅਤੇ ਜਿਹਦੇ ਕਰਕੇ ਆਪਾਂ ਆਪਣੀ ਇੱਕ ਚੰਗੀ ਕਮਿਊਨੀਕੇਸ਼ਨ ਜੋ ਹੈ ਉਹ ਨਹੀਂ ਕਰ ਪਾਉਂਦੇ, ਜ਼ਿਆਦਾ ਇਮੋਸ਼ਨਲ ਹੋਣ ਕਰਕੇ ਜੋ ਵੀ ਸਾਨੂੰ ਫੇਸ ਕਰਨਾ ਪੈਂਦਾ ਹੈ। ਨੈਕਸਟ ਅਗਰ ਆਪਾਂ ਗੱਲ ਕਰੀਏ 8th ਵਿੱਚ ਇਜ਼ ਰੋਂਗ ਇੰਟਰਪ੍ਰੇਸ਼ਨ ਬੇਰੀਅਰ। ਰੋਂਗ ਇੰਟਰਪ੍ਰੇਸ਼ਨ ਬੇਰੀਅਰ ਕਿਹੜਾ ਹੁੰਦਾ ਹੈ? ਇਹਦੇ ਵਿੱਚ ਆਪਾਂ ਨੂੰ ਕਲੀਅਰ ਹੈ ਕਿ ਜਦੋਂ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ, ਕਲੀਅਰ, ਮਿਸਅੰਡਰਸਟੈਂਡਿੰਗ ਕਰਕੇ ਜਦੋਂ ਦੋ ਪਰਸਨਸ ਨੇ ਆਪਸ ਦੇ ਵਿੱਚ ਪ੍ਰੋਪਰ ਕਮਿਊਨੀਕੇਸ਼ਨ ਨਹੀਂ ਕਰ ਪਾਉਂਦੇ, ਉਹ ਕੀ ਹੁੰਦਾ? ਰੋਂਗ ਇੰਟਰਪ੍ਰੇਸ਼ਨ ਬੇਰੀਅਰ। ਕਲੀਅਰ? ਆਈ ਹੋਪ ਕਲੀਅਰ ਹੋ ਗਿਆ ਹੋਵੇਗਾ ਕਿ ਜਦ ਇਹਦੇ ਵਿੱਚ, ਜਿਵੇਂ ਕਿ ਆਪਾਂ ਕਹਿ ਸਕੀਏ ਸੋਚ ਦੇ ਉੱਪਰ ਡਿਪੈਂਡ ਕਰਦਾ ਹੈ, ਸਿਮਿਲਰਲੀ ਇਹ ਮਿਸਅੰਡਰਸਟੈਂਡਿੰਗ ਹੈ। ਇਮੋਸ਼ਨਲ ਜਦੋਂ ਆਪਾਂ ਜ਼ਿਆਦਾ ਖੁਸ਼ ਜਾਂ ਫਿਰ ਜ਼ਿਆਦਾ ਦੁਖੀ ਹੋ ਜਾਂਦੇ ਹਾਂ ਤਾਂ ਸਹੀ ਤਰੀਕੇ ਨਾਲ ਗੱਲਬਾਤ ਨਹੀਂ ਕਰ ਪਾਉਂਦੇ, ਇਮੋਸ਼ਨਲੀ ਪ੍ਰੈਜੈਂਟ ਵੀ ਨਹੀਂ ਹੁੰਦੇ, ਕਈ ਵਾਰੀ ਇੱਦਾਂ ਹੁੰਦਾ ਹੈ, ਲੈਕ ਆਫ ਅਟੈਂਸ਼ਨ। ਕਲੀਅਰ? ਤਾਂ ਅੱਗੇ ਵੱਧਦੇ ਹਾਂ, ਅੱਗੇ ਦੇਖਦੇ ਹਾਂ, ਅੱਗੇ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ 9th। 9th ਦੇ ਵਿੱਚ ਕੀ ਹੈ? ਇਨਪ੍ਰੋਟਰੇਟ। ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਜੋ ਇਨਵਾਇਰਮੈਂਟ ਉਹ ਸਹੀ ਨਹੀਂ ਹੁੰਦਾ। ਸਹੀ ਕਿਉਂ ਨਹੀਂ ਹੁੰਦਾ? ਦੇਖੋ, ਅਗਰ ਤੁਸੀਂ ਗੱਲਬਾਤ ਕਰ ਰਹੇ ਹੋ, ਫੋਰ ਇਗਜ਼ਾਮਪਲ, ਇੱਕ ਪਰਸਨ ਸੈਕਿੰਡ ਪਰਸਨ ਨੂੰ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਦੇ ਰਿਹਾ ਹੈ, ਪਰ ਪਿੱਛੋਂ ਤਾਂ ਜੀ ਆਵਾਜ਼ ਆ ਰਹੀ ਹੈ ਡੀਜੇ ਦੀ, ਪਿੱਛੋਂ ਆਵਾਜ਼ ਆ ਰਹੀ ਹੈ, ਬਾਹਰੋਂ ਕਾਰ ਲੰਘ ਰਹੀ ਹੈ ਜਾਂ ਟਰੱਕ ਲੰਘ ਰਿਹਾ, ਬਹੁਤ ਉੱਚੀ ਉੱਚੀ ਉਹਨੇ ਗਾਣੇ ਲਗਾਏ ਹੋਏ ਨੇ, ਮਤਲਬ ਜਾਂ ਫਿਰ ਨੇੜੇ ਹੀ ਕਿਸੇ ਦਾ ਵਿਆਹ ਹੈ ਜਾਂ ਕੋਈ ਵੀ ਇੱਦਾਂ ਦਾ ਫੰਕਸ਼ਨ ਹੈ ਜਿਹਦੇ ਕਰਕੇ ਬਹੁਤ ਉੱਚੀ ਉੱਚੀ ਗਾਣੇ ਦੀ ਆਵਾਜ਼ ਆ ਰਹੀ ਹੈ, ਇਨਵਾਇਰਮੈਂਟ ਸਹੀ ਨਹੀਂ ਹੈ। ਇਨਵਾਇਰਮੈਂਟ ਦਾ ਸਹੀ ਨਾ ਹੋਣਾ ਮਤਲਬ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਹੋਣਾ, ਇੱਕ ਦੂਜੇ ਦੀ ਆਵਾਜ਼ ਵੀ ਨਹੀਂ ਸੁਣ ਪਾ ਰਹੇ ਇਹ ਦੋਨੋਂ ਪਰਸਨਸ, ਤਾਂ ਕੀ ਉੱਥੇ ਕਮਿਊਨੀਕੇਸ਼ਨ ਹੋ ਸਕਦੀ ਹੈ? ਨਹੀਂ ਹੋ ਸਕਦੀ। ਕਲੀਅਰ? ਤਾਂ ਇੱਕ ਸਹੀ ਇਨਵਾਇਰਮੈਂਟ ਦਾ ਹੋਣਾ ਜ਼ਰੂਰੀ ਹੈ ਇੱਕ ਸਹੀ ਕਮਿਊਨੀਕੇਸ਼ਨ ਦੇ ਲਈ। 10th ਕੀ ਹੈ? ਯੂਜ਼ ਆਫ ਜਾਰਗਨ। ਜਾਰਗਨ ਦੀ ਅਗਰ ਆਪਾਂ ਗੱਲ ਕਰੀਏ, ਜਾਰਗਨ ਕੀ ਹੁੰਦੇ ਨੇ? ਜਾਰਗਨ ਦਾ ਮਤਲਬ ਹੁੰਦਾ ਹੈ ਮੁਹਾਵਰੇ। ਜਾਰਗਨ ਦਾ ਮਤਲਬ ਹੁੰਦਾ ਹੈ ਮੁਹਾਵਰੇ। ਅਗਰ ਇੱਕ ਪਰਸਨ ਸੈਕਿੰਡ ਪਰਸਨ ਨਾਲ ਗੱਲ ਕਰ ਰਿਹਾ ਹੈ, ਠੀਕ ਹੈ, ਉਹ ਬਹੁਤ ਸਾਰੇ ਮੁਹਾਵਰੇ ਦੀ ਵਰਤੋਂ ਕਰ ਰਿਹਾ, ਤਾਂ ਸੈਕਿੰਡ ਪਰਸਨ ਨੂੰ ਉਸਨੂੰ ਸਮਝਣ ਦੇ ਵਿੱਚ ਦਿੱਕਤ ਆਏਗੀ ਕਿ ਇਹ ਕਹਿਣਾ ਕੀ ਚਾਹੁੰਦਾ ਹੈ, ਮੈਨੂੰ ਸਮਝ ਨਹੀਂ ਆਇਆ। ਮਤਲਬ ਸਾਨੂੰ ਇਸ ਤਰੀਕੇ ਨਾਲ ਕਮਿਊਨੀਕੇਸ਼ਨ ਕਰਨੀ ਚਾਹੀਦੀ ਹੈ ਜੋ ਸਿੰਪਲ ਹੋਣੀ ਚਾਹੀਦੀ ਹੈ, ਜ਼ਿਆਦਾ ਉਹਦੇ ਵਿੱਚ ਜਾਰਗਨਸ ਮੁਹਾਵਰਿਆਂ ਦਾ ਯੂਜ਼ ਨਹੀਂ ਕਰਨਾ ਚਾਹੀਦਾ। ਕਲੀਅਰ? ਤਾਂ ਕਿ ਸੈਕਿੰਡ ਪਰਸਨ ਨੂੰ ਸਮਝਣ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ, ਉਹ ਈਜ਼ੀਲੀ ਸਾਰਾ ਜੋ ਸਭ ਕੁਛ ਹੈ ਉਹ ਅੰਡਰਸਟੈਂਡ ਕਰ ਸਕੇ। ਜਦੋਂ ਯੂਜ਼ ਆਫ ਜਾਰਗਨ ਵੱਧ ਜਾਂਦਾ ਹੈ ਤਾਂ ਕਮਿਊਨੀਕੇਸ਼ਨ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਜਿਹਨੂੰ ਆਪਾਂ ਇੱਕ ਬੇਰੀਅਰ ਦੇ ਤਰੀਕੇ ਨਾਲ ਲੈ ਸਕਦੇ ਹਾਂ। ਕਲਚਰਲ ਬੇਰੀਅਰ, ਬਿਲਕੁਲ ਇਹ ਵੀ ਸਿੰਪਲ ਹੈ, ਆਪਣੇ ਇੰਡੀਆ ਦੇ ਵਿੱਚ ਕਿੰਨੇ ਸਾਰੇ ਕਲਚਰ ਹਨ ਜਿਹਦੇ ਕਰਕੇ ਆਪਾਂ ਨੂੰ ਕਮਿਊਨੀਕੇਸ਼ਨ ਕਰਨ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ, ਕਲਚਰ ਡਿਫਰੈਂਟ ਹੋਣ ਕਰਕੇ ਲੈਂਗੁਏਜ ਡਿਫਰੈਂਟ ਹੋ ਜਾਂਦੀ ਹੈ, ਜਿਹਦੇ ਕਰਕੇ ਪ੍ਰੋਪਰ ਕਮਿਊਨੀਕੇਸ਼ਨ ਨਹੀਂ ਹੋ ਪਾਉਂਦਾ। ਜਦੋਂ ਇੱਕ ਕਲਚਰ ਦਾ ਪਰਸਨ ਦੂਸਰੇ ਕਲਚਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ
ਸਮਝ ਨਹੀਂ ਆਉਂਦੀ, ਇੱਕ ਦੂਜੇ ਨੂੰ ਅੰਡਰਸਟੈਂਡ ਨਹੀਂ ਕਰ ਪਾਉਂਦੇ, ਉਹਨਾਂ ਦੇ ਕਲਚਰ ਦੇ ਅਕੋਰਡਿੰਗ ਉਹਨਾਂ ਦੇ ਥੋਟਸ ਅਲੱਗ ਹਨ, ਇਹਨਾਂ ਦੇ ਕਲਚਰ ਦੇ ਅਕੋਰਡਿੰਗ ਇਹਨਾਂ ਦੇ ਥੋਟਸ ਅਲੱਗ ਹਨ, ਤਾਂ ਇੱਥੇ ਸਾਨੂੰ ਪ੍ਰੋਬਲਮਸ ਵੀ ਦੇਖਣ ਨੂੰ ਮਿਲਦੀਆਂ ਨੇ ਜਿਹਦੇ ਕਰਕੇ ਕਮਿਊਨੀਕੇਸ਼ਨ ਨਹੀਂ ਹੋ ਪਾਉਂਦੀ। ਇਨਫੋਰਮੇਸ਼ਨ ਓਵਰਲੋਡਡ, ਇਨਫੋਰਮੇਸ਼ਨ ਓਵਰਲੋਡਡ ਬੈਰੀਅਰ ਕਿਹੜਾ ਹੁੰਦਾ ਹੈ? ਜਦੋਂ ਗੱਲਬਾਤ ਹੋ ਰਹੀ ਹੈ, ਠੀਕ ਹੈ, ਬਟ ਇਨਫੋਰਮੇਸ਼ਨ ਠੀਕ ਹੈ, ਇੱਕ ਟਾਈਮ ਤੱਕ ਤੁਹਾਨੂੰ ਸਭ ਕੁਝ ਸਮਝ ਆ ਰਿਹਾ, ਫਿਰ ਹੌਲੀ ਹੌਲੀ ਇਨਫੋਰਮੇਸ਼ਨ ਇੰਨੀ ਜ਼ਿਆਦਾ ਆ ਰਹੀ ਹੈ ਕਿ ਤੁਹਾਡੇ ਹੁਣ ਉੱਪਰ ਦੀ, ਮਤਲਬ ਆਪਾਂ ਕਹਿ ਦਿੰਦੇ ਕਿ ਮੇਰੇ ਤੋਂ ਉੱਪਰੋਂ ਲੰਘ ਰਹੀ ਹੈ, ਜੇ ਮੈਨੂੰ ਤਾਂ ਕੁਛ ਨਹੀਂ ਸਮਝ ਆ ਰਿਹਾ, ਮਤਲਬ ਜਦੋਂ ਤੁਹਾਡੀ ਇਨਫੋਰਮੇਸ਼ਨ ਉੱਪਰੋਂ ਲੰਘਣੀ ਸ਼ੁਰੂ ਹੋ ਜਾਂਦੀ ਹੈ, ਉੱਥੇ ਤੁਸੀਂ ਕੀ ਕਰੋਗੇ? ਇੱਕ ਵਾਰੀ ਚੁੱਪ ਕਰਕੇ ਬੈਠ ਜਾਓਗੇ ਕਿ ਮੈਨੂੰ ਤਾਂ ਕੁਛ ਨਹੀਂ ਸਮਝ ਆ ਰਿਹਾ ਜੀ, ਮੈਂ ਤਾਂ ਬਸ ਬੈਠਾ, ਮਤਲਬ ਉੱਥੇ ਕਮਿਊਨੀਕੇਸ਼ਨ ਨਹੀਂ ਹੋ ਪਾਉਂਦੀ, ਜਦੋਂ ਇਨਫੋਰਮੇਸ਼ਨ ਓਵਰ ਹੋਣਾ ਸ਼ੁਰੂ ਹੋ ਜਾਂਦਾ ਹੈ। ਕਲੀਅਰ? ਜਿਵੇਂ ਕਿ ਮੈਂ ਤੁਹਾਨੂੰ ਟਾਈਮ ਪ੍ਰੈਸ਼ਰ ਦੇ ਵਿੱਚ ਵੀ ਦੱਸਿਆ ਸੀ ਕਿ ਲਗਾਤਾਰ 5 ਘੰਟੇ ਬੈਠ ਕੇ ਅਗਰ ਤੁਹਾਨੂੰ ਕੋਈ ਲੈਕਚਰ ਦੇਵੇ, ਕੋਈ ਸਮਝਾਵੇ, ਕੋਈ ਪੜ੍ਹਾਵੇ, ਤਾਂ ਤੁਸੀਂ ਇੰਨਾ ਨਹੀਂ ਲੈ ਪਾਓਗੇ, ਕੁਛ ਟਾਈਮ ਤੱਕ ਲੈ ਪਾਓਗੇ, ਉਸ ਤੋਂ ਬਾਅਦ ਤੁਹਾਨੂੰ ਇੱਦਾਂ ਹੋ ਜਾਏਗਾ ਕਿ ਹੁਣ ਤੁਹਾਨੂੰ ਮੈਨੂੰ ਥੋੜ੍ਹਾ ਜਿਹਾ ਬ੍ਰੇਕ ਚਾਹੀਦਾ। ਕਲੀਅਰ? ਤਾਂ ਇਨਫੋਰਮੇਸ਼ਨ ਓਵਰਲੋਡਡ ਵੀ ਇੱਕ ਤਰੀਕੇ ਦਾ ਬੈਰੀਅਰ ਹੈ, ਜਿਹਦੇ ਕਰਕੇ ਇੱਕ ਪ੍ਰੋਪਰ ਕਮਿਊਨੀਕੇਸ਼ਨ ਨਹੀਂ ਹੋਣੀ ਚਾਹੀਦੀ। ਸਿਰਫ ਓਨੀ ਕੁ ਹੀ ਇਨਫੋਰਮੇਸ਼ਨ ਆਪਾਂ ਨੂੰ ਦੇਣੀ ਚਾਹੀਦੀ ਹੈ ਜਿੰਨੀ ਕੁ ਆਪਣੇ ਲਈ ਸਫੀਸ਼ੀਐਂਟ ਹੈ। ਇਹ ਸੀਗੇ ਕੁਛ ਬੈਰੀਅਰ ਸੀਗੇ ਕਮਿਊਨੀਕੇਸ਼ਨ ਦੇ, ਜੋ ਕਿ ਇੰਪੋਰਟੈਂਟ ਨੇ, ਇਹਦੇ ਵਿੱਚੋਂ ਬਹੁਤ ਸਾਰੇ ਕੁਐਸਚਨਸ ਬਣਦੇ ਨੇ ਬੈਰੀਅਰ ਆਫ ਦਾ ਕਮਿਊਨੀਕੇਸ਼ਨ ਵਿੱਚੋਂ। ਕਲੀਅਰ? ਅੱਗੇ ਕੰਟੀਨਿਊ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ, ਜਿਹਦੇ ਵਿੱਚ ਆਪਾਂ ਡਿਸਕਸ ਕਰਾਂਗੇ 7 C's ਆਫ ਕਮਿਊਨੀਕੇਸ਼ਨ ਨੂੰ, ਬਿਲਕੁਲ ਇਸ ਚੀਜ਼ ਨੂੰ ਦੇਖਾਂਗੇ। ਅਤੇ ਤੁਹਾਡੇ ਲਈ ਇੱਕ ਹੋਰ ਇਨਫੋਰਮੇਸ਼ਨ ਹੈ, ਜੇਕਰ ਤੁਸੀਂ ਚਾਹੋ ਤਾਂ ਸਾਨੂੰ ਜੁਆਇਨ ਕਰ ਸਕਦੇ ਹੋ ਇੰਸਟਾਗ੍ਰਾਮ ਦੇ ਉੱਪਰ, ਫੇਸਬੁੱਕ ਪੇਜ ਦੇ ਉੱਪਰ, ਬਿਲਕੁਲ ਜੋ ਨੇਮ ਪੇਜ ਹੈ ਉਹ ਤੁਹਾਨੂੰ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਹੋਏਗਾ। ਇਸ ਤੋਂ ਇਲਾਵਾ ਜੋ ਲਿੰਕ ਹੈ ਉਹ ਵੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਦੇ ਦਿੱਤਾ ਜਾਏਗਾ, ਅਤੇ ਇਹ ਤੁਹਾਡੇ ਲਈ ਬਹੁਤ ਹੀ ਬੈਨੀਫਿਸ਼ੀਅਲ ਹੋਣ ਵਾਲੇ ਨੇ। ਬੈਨੀਫਿਸ਼ੀਅਲ ਕਿੱਦਾਂ? ਜੇਕਰ ਤੁਹਾਡਾ ਕੋਈ ਵੀ ਕੁਐਸਚਨ ਹੈ ਜਾਂ ਡਾਊਟ ਹੈ ਟੈਟ ਐਗਜ਼ਾਮ ਦੇ ਅਕੋਰਡਿੰਗ, ਤਾਂ ਤੁਸੀਂ ਰਿਗਾਰਡਿੰਗ ਤਾਂ ਤੁਸੀਂ ਪੁੱਛ ਸਕਦੇ ਹੋ ਸਾਨੂੰ ਇੱਥੇ ਇੰਸਟਾਗ੍ਰਾਮ ਜਾਂ ਫੇਸਬੁੱਕ ਦੇ ਉੱਪਰ ਮੈਸੇਜ ਕਰਕੇ, ਜਾਂ ਫਿਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਡਾਊਟਸ ਨੂੰ ਪੁੱਛ ਸਕਦੇ ਹੋ। ਤਾਂ ਆਈ ਪੂਰੀ ਕੋਸ਼ਿਸ਼ ਕਰਾਂਗੇ ਅਸੀਂ ਕਿ ਤੁਹਾਡੇ ਹਰ ਇੱਕ ਡਾਊਟ ਨੂੰ ਕਲੀਅਰ ਕੀਤਾ ਜਾਵੇ। ਇਸ ਤੋਂ ਇਲਾਵਾ ਜਿਵੇਂ ਕਿ ਤੁਹਾਡੇ ਸਾਹਮਣੇ ਜੋ ਨੋਟਸ ਮੈਂ ਰੀਪ੍ਰਜੈਂਟ ਕਰ ਰਹੀ ਹਾਂ, ਜਿਨ੍ਹਾਂ ਨੋਟਸ ਦੇ ਵਿੱਚੋਂ ਆਪਾਂ ਸਟੱਡੀ ਕਰ ਰਹੇ ਹਾਂ, ਉਹਨਾਂ ਨੋਟਸ ਨੂੰ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ। ਉਹ ਸ਼ੇਅਰ ਕਿੱਥੇ ਕੀਤਾ ਜਾਏਗਾ? ਟੈਲੀਗ੍ਰਾਮ ਚੈਨਲ ਦੇ ਉੱਪਰ। ਇਹੀ ਜੋ PDF ਹੈ ਬਿਲਕੁਲ ਤੁਹਾਨੂੰ ਸੈਂਡ ਕਰ ਦਿੱਤੀ ਜਾਏਗੀ। ਕਿੱਥੇ ਸੈਂਡ ਕਰ ਦਿੱਤੀ ਜਾਏਗੀ? ਟੈਲੀਗ੍ਰਾਮ ਚੈਨਲ ਦੇ ਉੱਪਰ। ਉਹਦਾ ਜੋ ਲਿੰਕ ਹੈ ਉਹ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਨਜ਼ਰ ਆਏਗਾ। ਹਰ ਇੱਕ ਟੋਪਿਕ ਦਾ ਜੋ ਨੋਟਸ ਨੇ, PDFs ਨੇ, ਉਹ ਵੀ ਤੁਹਾਨੂੰ ਸੈਂਡ ਕਰ ਦਿੱਤੀਆਂ ਜਾਂਦੀਆਂ ਨੇ। ਅਤੇ ਆਈ ਹੋਪ ਤੁਹਾਨੂੰ ਇਹ ਵੀਡੀਓ ਬਹੁਤ ਚੰਗਾ ਲੱਗਾ ਹੋਏਗਾ, ਤੁਹਾਡੇ ਜੋ ਕਮਿਊਨੀਕੇਸ਼ਨ ਨਾਲ, ਬੈਰੀਅਰ ਨਾਲ ਰਿਲੇਟਡ ਜੋ ਡਾਊਟਸ ਨੇ ਉਹ ਕਲੀਅਰ ਹੋ ਗਏ ਹੋਣਗੇ। ਨੈਕਸਟ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ 7 C's ਕਿਹੜੇ ਕਿਹੜੇ ਹੁੰਦੇ ਨੇ ਕਮਿਊਨੀਕੇਸ਼ਨ ਦੇ, ਅਤੇ ਕਰੈਕਟਰ ਸਕਿਚਿਸ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ ਕਮਿਊਨੀਕੇਸ਼ਨ ਦੀਆਂ। ਹਰ ਇੱਕ ਚੀਜ਼ ਨੂੰ ਆਪਾਂ ਡਿਟੇਲ ਦੇ ਵਿੱਚ ਨੈਕਸਟ ਵੀਡੀਓ ਦੇ ਵਿੱਚ ਦੇਖਾਂਗੇ। ਅਤੇ ਇੱਕ ਦੋ ਵੀਡੀਓ ਦੇ ਵਿੱਚ, ਇੱਕ ਵੀਡੀਓ ਦੇ ਵਿੱਚ ਹੋਰ ਜੋ ਟੋਪਿਕ ਹੈ ਉਹ ਕੰਪਲੀਟ ਹੋ ਜਾਏਗਾ। ਆਫਟਰ ਦੈਟ ਆਪਾਂ ਜੋ ਸੈਕਿੰਡ ਟੋਪਿਕ ਆ ਉਹਨੂੰ ਸਟਾਰਟ ਕਰਾਂਗੇ, ਅਤੇ ਇਸੇ ਤਰੀਕੇ ਨਾਲ ਜੋ ਆਪਣਾ ਸਿਲੇਬਸ ਹੈ ਉਹ ਕੰਟੀਨਿਊ ਚੱਲਦਾ ਰਹੇਗਾ। ਕਲੀਅਰ? ਜੇ ਤੁਹਾਨੂੰ ਸਾਡਾ ਵੀਡੀਓ ਚੰਗਾ ਲੱਗਾ ਤਾਂ ਪਲੀਜ਼ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਸਾਡੇ ਚੈਨਲ ਨੂੰ। ਇਸੇ ਤਰੀਕੇ ਨਾਲ ਹੋਰ ਸਾਰੀਆਂ ਵੀਡੀਓਜ਼ ਨੇ ਜਦੋਂ ਵੀ ਅਪਲੋਡ ਕੀਤੇ ਜਾਂਦੇ ਨੇ ਤਾਂ ਤੁਹਾਨੂੰ, ਮਤਲਬ ਨਾਲ ਦੀ ਨਾਲ ਨੋਟੀਫਿਕੇਸ਼ਨ ਮਿਲ ਜਾਵੇ, ਇਸ ਲਈ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਇਸੇ ਟੋਪਿਕ ਨੂੰ ਕੰਪਲੀਟ ਕਰਾਂਗੇ, ਖਤਮ ਕਰ ਦੇਵਾਂਗੇ, ਅਤੇ ਉਸ ਤੋਂ ਬਾਅਦ ਨੈਕਸਟ ਟੋਪਿਕ ਨੂੰ ਸਟਾਰਟ ਕਰਾਂਗੇ। ਕਲੀਅਰ? ਤਾਂ ਅੱਜ ਲਈ ਬਸ ਇੰਨਾ ਹੀ। ਥੈਂਕ ਯੂ।